अस्सलाम वालेकुम नाज़रीन। वालेकुम सलाम नाज़रीन। हमारे बहुत कामयाब प्रोग्राम इससे पिछले वाले सुंदर भरे मेरे नाले कि भरपूर कामयाबी के बाद जिवें कहते नहीं होंगे, हाँ जी, कि भरपूर कामयाबी के बाद नया प्रोग्राम पेशे खिदमत है, फखरिया पेशकश। फखरिया पेशकश, हमने पिछला प्रोग्राम किया था कि अगर एक खान साहब सदर बन जाए तो क्या क्या उसकी हरकतें होंगी। तो बात यह है कि आज भी उसको हम कंटिन्यू थोड़ा सा करेंगे, उसमें मजीद और भी कुछ मिर्च मसाला डालेंगे। मेरे साथ पहले की तरह लाशें बिछा देंगे हम तेरी चाहत में। आज हमारे साथ एक खान साहब सदर बन गया, तारे भी लोड़ लिया, खान साहब सदर बन गया। अच्छा जी, खान साहब सदर बन गए फिर। अच्छा, गया खिताब करना जो नाल बाजा पिया नाल खिताब हो रहा है। खान साहब सदर बन गया, असेंबली हाल च खुसरे नचन दा। सोनी भाई को लेके सोनी भाई को लेके मैं यार सोनी आ जा यार अज ते सोनी दे नाल इक मैं कॉल भी की सी नाज़रीन, वह भी बड़ी चली, उहदे बारे च भी मैं तुहानू हारन दा मुकाबला नहीं मैं कर सकदा, जितना दा ते कर सकदे नाज़रीन मजा लेंदे असीं जुगतां मारिए तो हसन उन्हां ना बजे। नाज़रीन बड़ा तुहाडा फीने आलू वर्गा मूंह आ। नाज़रीन दा मूंह इंदा जिवें तूं ना मार बेटे, मेरा ते नाज़रीन दा मसला मेरी उन्होंने बर्दाश्त कर लेनी है, तेरी उन्होंने तारीफ भी नहीं बर्दाश्त करनी, तू तो जुगत दी गल कर रहा। ऐ जिहड़ी कॉल हुंदी ना, जिहड़ी मैं फोन कॉल करदा, इह मैं उपर लिखिया कि सजाद जानी एंड सोनी शहजादा फेक फोन कॉल, ते फिर अताई थले लिखी जा रहे ऐ फेक आ। मैं उत्ते लिखिया फेक आ, तो तुसीं फिर थले फेक ऐ प्लैन आ। ओ यार, ऐसे ऐसे फोबिया लोगों नूं उन्हां दी कसम है, फोबिया भी यानी कि नुक्स कढ़ना है किसी ना किसी गल च, कोई ना कोई तुसीं मजा लवो हसो खेडो। तुसीं स्क्रिप्ट देखो, हुण सलमान खान हर फिल्म च सलमान खान होंदा, तुसीं हर फिल्म वेखदे, स्टेट ड्रामे च हर फिल्म च मानुल्ला साहब होंदे, सेलमा साहब होंदे, तुसीं उह वेखदे, उहनां दे फेक एवें ही ते लियादा। अज हुण देखणा सोनी, अज सोनी ऐसियां मजाइया गल्लां करेगा तुहानूं ਕਿਸੇ ਨੂੰ ਇਹਨੇ ਬੋਲਣ ਹੀ ਨਹੀਂ ਦੇਣਾ, ਤੁਹਾਡੀ ਮਿਹਰਬਾਨੀ ਕਿਸੇ ਨੇ ਨਹੀਂ ਬੋਲਣਾ। ਮੈਨੂੰ ਲੱਗਦਾ ਤੁਸੀਂ ਨਹੀਂ ਬੋਲਣਾ। ਸੋਨੀ ਅੱਜ ਬਹੁਤ ਅੱਛੀ ਗੱਲਾਂ ਕਰੇਗਾ। ਅੱਛਾ ਭੈਣ, ਤੁਸੀਂ ਹੁਣ ਦੱਸੋ ਅਸੀਂ ਕੀ ਦੱਸੀਏ ਭਾਇਆ ਨੂੰ। ਨਹੀਂ ਆ ਦੋਲਾ ਨਹੀਂ ਖਾਨ ਸਾਹਿਬ, ਪਿਛਲੇ ਦਿਨਾਂ ਸੋਨੀ ਨੇ ਇੱਕ ਗੱਲ ਕੀਤੀ ਬੜੀ ਅੱਛੀ, ਖਾਨ ਸਾਹਿਬ ਦੀ, ਖਾਨ ਸਾਹਿਬ ਸਦਰ ਬਣ ਗਏ। ਖਾਨ ਸਾਹਿਬ ਸਦਰ ਬਣ ਗਿਆ ਤੇ ਅਮਰੀਕਾ ਤੋਂ ਡਾਲਰ 5 ਲੱਖ ਡਾਲਰ ਮਦਦ ਆਈ ਤੇ ਕਹਿ ਰਿਹਾ, ਕਹਿੰਦਾ ਜੀ ਅਮਰੀਕਾ ਤੋਂ 5 ਲੱਖ ਨਜ਼ਰ ਆਈ। अच्छा, खान साहब सदर बन गया तो गोले वाली रेहड़ियां तो सिर्फ चलान होंगे, खान साहब सिर्फ सिर्फ बर्फ बर्फ वाले फटिया तो चलान कर रहे हैं, गोले वाली रेहड़ियां सजाए मौत है जिन्हें बर्फ लाई। खान साहब सिर्फ सदर बन गया तो मुंह से मुल्तानी मिट्टी ला के कौन नाल खिताब कर। अच्छा, खान साहब सी खान साहब ठंड तो डरते हैं बहुत, कई नादरी नूं नहीं पता भी खान साहब जी का, खान साहब ठंड तो बहुत डरते हैं। खान साहब ने तो पूरे पाकिस्तान दी जिहड़ियां फ्रिजां जिहड़े बना के भेज रहे ना, उन्हां नूं कह रहे सिर्फ थलड़े खाने बनाने, ਸਿੰਗਲ ਡੋਰ ਫ੍ਰਿਜ ਆ ਰਹੀਆਂ ਨੇ। ਖਾਨ ਸਾਹਿਬ ਸਦਰ ਬਣ ਗਿਆ ਤੇ ਆਉਂਦੇ ਆ ਦਸਾਂ ਵਾਲਾ ਨੋਟ ਬੰਦ ਕਰਾਤਾ, ਕਿਉਂ ਕਿ ਬਾਜੀਆਂ ਵਾਲਾ ਤਾਂ 50-50 ਨੂੰ ਸਿੱਟਣ। ਖਾਨ ਸਾਹਿਬ ਸੀ ਤੇ ਸਦਰ ਬਣ ਗਿਆ, ਲੈਪਟਾਪ ਨਹੀਂ ਦੇ ਰਿਹਾ ਕਿਸੇ ਨੂੰ, ਜਰਸੀਆਂ ਸਵਾਟਰ ਦੇ ਰਿਹਾ, ਲੱਲੇ ਦੀਆਂ ਰੇੜੀਆਂ ਲਵਾ ਕੇ ਦੇ ਰਿਹਾ। ਅੱਛਾ ਜੀ, ਖਾਨ ਸਾਹਿਬ ਬੰਦ ਕਰੋ, ਨਵਾਂ ਟੌਪਿਕ ਸ਼ੁਰੂ ਕਰਦੇ ਹਾਂ ਕਿ ਪਾਸ ਨੇ ਆਤਿਸ਼ਬਾਜ਼ੀ ਦੀ ਦੁਕਾਨ ਪਾ ਲਈ। ਵਾਹ, ਆਤਿਸ਼ਬਾਜ਼ੀ ਦੀ ਦੁਕਾਨ ਪਾ ਲਈ, ਕਿਆ ਬਾਤ। ਤੇ ਪਹਿਲੇ ਗਾਹਕ ਆਇਆ ਤੇ ਉਹਨੂੰ ਪੁੱਛ ਰਿਹਾ, ਕਹਿੰਦਾ ਉਹ ਕਹਿੰਦਾ ਬੰਬ ਹੈ, ਕਹਿੰਦਾ ਹੈ ਇੱਥੇ ਚਲਾਉਣਾ ਕਿ ਲੈ ਕੇ ਜਾਣਾ। ਆਤਿਸ਼ਬਾਜ਼ੀ ਦੀ ਦੁਕਾਨ, ਦੋ ਇੱਥੇ ਚਲਾ ਦੇ, ਦੋ ਪੈਕ ਕਰ ਦੇ। ਆਤਿਸ਼ਬਾਜ਼ੀ ਤੇ ਪਾਬੰਦੀ ਆ ਤੇ ਕੋ ਪੁਲਿਸ ਵਾਲੇ ਆ ਗਏ ਆ ਮੂਲ ਵੇਟ ਕੇ, ਕਹਿੰਦਾ ਜੀ ਅਨਾਰ ਹੈਗੇ ਆ, ਕਹਿੰਦਾ ਕੰਧਾਰੀ ਪਏ ਆ, ਡਰ ਗਿਆ। ਇਹਨੇ ਆਤਿਸ਼ਬਾਜ਼ੀ ਦੀ ਦੁਕਾਨ ਪਾਈ, ਗਾਹਕ ਆਇਆ ਤੇ ਉਹਨੂੰ ਬੰਬਾਂ 'ਚ ਮੁਖਤਲਿਫ ਰੰਗ ਦਿਖਾ ਰਿਹਾ।
ਪੈਣਾ ਸੱਤ ਰੰਗ ਨੇ ਮਦਸਰ ਨੇ ਵੀ ਆਤਿਸ਼ਬਾਜੀ ਦੀ ਦੁਕਾਨ ਬਣਾਈ ਇੱਕ ਬੰਦਾ ਕਹਿੰਦਾ ਛੁਰਲੀ ਕਿੰਨੀ ਉੱਤੇ ਜਾਂਦੀ ਕਹਿੰਦਾ ਉੱਤੇ ਨਹੀਂ ਨਹੀਂ ਜਾਂਦੀ ਧੂੰਆਂ ਬਹੁਤ ਦਿੰਦੇ ਆਤਿਸ਼ਬਾਜੀ ਦੀ ਦੁਕਾਨ ਪਈ ਤੂੰ ਸੁਬਾ ਸੁਬਾ ਕੇ ਨਾ ਬਿਸਮਿਲਾ ਪੜ ਕੇ ਬੰਬਾਂ ਦੇ ਪਾਣੀ ਚਿੜਕ ਆਪਣੀ ਆਪਣੀ ਹੋ ਗਈ ਆਤਿਸ਼ਬਾਜੀ ਵੀ ਇਹਨੇ ਚਲੋ ਚਲੋ ਨਹੀਂ ਇਹਨੇ ਆਤਿਸ਼ਬਾਜੀ ਦੁਕਾਨ ਪਾਈ ਤੇ ਇੱਕ ਬੰਦਾ ਕਹਿੰਦਾ ਯਾਰ ਦੇਖ ਲੈ ਬੰਬ ਇੱਕ ਨੰਬਰ ਹੋਣ ਕਹਿੰਦਾ ਭੈਣ ਇੱਕ ਨੰਬਰ ਆ ਚੱਲਣਗੇ ਵੀ ਠੀਕ ਹੈ ਤੇ ਬੁਰ ਵੀ ਨਹੀਂ ਆਏਗੀ ਕਹਿੰਦਾ ਇਹਨੇ ਆਤਿਸ਼ਬਾਜੀ ਦੁਕਾਨ ਪਾਈ ਇੱਕ ਬੰਦਾ ਤੇ ਬੰਬ ਲੈ ਗਿਆ ਤੇ ਵਾਪਸ ਆਇਆ ਕਹਿੰਦਾ ਭਾਈ ਇਹ ਚੱਲਿਆ ਨੀ ਕਹਿੰਦਾ ਇਸੇ ਤੋਂ ਤੈਨੂੰ ਦਿੱਤਾ ਸੀ ਇਹ ਮਾਰਕੀਟ 'ਚ ਵੀ ਨਹੀਂ ਚੱਲਦਾ ਆਵਾਜ਼ ਨੀ ਆਈ ਤੇ ਉਹਨੂੰ ਹੈਂਡ ਫ੍ਰੀ ਦੇ ਰਿਹਾ ਕਹਿੰਦਾ ਇਹ ਲਾ ਕੇ ਨਾ ਤੇ ਫਿਰ ਚਲਾਈ ਤੈਨੂੰ ਆਏਗੀ ਆਵਾਜ਼ ਆਤਿਸ਼ਬਾਜ਼ੀ ਦੀ ਦੁਕਾਨ ਬਣਾਈ ਤੇ ਓਪਨਿੰਗ ਤੇ ਅਨਾਰ ਚਲਾ ਦਿੱਤਾ ਆਤਿਸ਼ਬਾਜ਼ੀ ਦੀ ਇਹਨੇ ਦੁਕਾਨ ਬਣਾ ਲਈ ਤੇ ਏਡਾ ਬੇਵਕੂਫ ਸ਼ਬਰਾਤ ਵਾਲੇ ਦਿਨ ਬੰਦ ਕੀਤੀ ਆਤਿਸ਼ਬਾਜ਼ੀ ਅੱਛਾ ਇਹਨੇ ਆਤਿਸ਼ਬਾਜ਼ੀ ਦੁਕਾਨ ਪਾਈ ਮੇਰੇ ਕੋਲ ਬਹੁਤ ਮਾਰਾ ਆਤਿਸ਼ਬਾਜ਼ੀ ਦੀ ਦੁਕਾਨ ਪਾਈ ਤੇ ਸੇਬੇ ਵਾਲੇ ਬੰਬ ਮੰਗਾ ਲਏ ਥੋਕ ਚ ਤੇ ਕੰਮ ਨੀ ਚੱਲਿਆ ਤੇ ਦੇੜ ਦੇੜ ਕੇ ਬੋਰੀਆਂ ਬਣਾ ਰਿਹਾ ਸੁਸਤੀ ਬੜੀ ਪੈਂਦੀ ਹੁੰਦੀ ਸੀ ਤੇ ਇਹਨੇ ਆਤਿਸ਼ਬਾਜ਼ੀ ਦੀ ਦੁਕਾਨ ਬਣਾ ਲਈ ਇੱਕ ਬੰਦੇ ਨੇ ਕਿਹਾ ਮਹਿੰਦੀ ਤੇ ਪਹੁੰਚਾਉਣਾ ਹੀ ਨਿਜ਼ਾਮ ਤੇ ਵਲੀਮੇ ਤੇ ਲੈ ਕੇ ਪਹੁੰਚਿਆ ਇਹਦੇ ਕੰਮ ਚੱਲਣੋਂ ਬੰਦ ਹੋ ਗਿਆ ਆਤਿਸ਼ਬਾਜ਼ੀ ਤਾਂ ਇੱਥੇ ਇੱਕ ਬੰਦੇ ਕੋਲ ਧੂਣੀ ਦੁਕਾਨ ਦੇ ਉਹ ਛਿੱਟੇ ਪੈ ਗਏ ਆਤਿਸ਼ਬਾਜ਼ੀ ਦੀ ਦੁਕਾਨ ਬਣਾਈ ਤੇ ਇੱਕ ਮਰੀਜ਼ ਨੂੰ ਨਾਰ ਦੇ ਰਿਹਾ ਕਹਿੰਦਾ ਸੁਬਾ ਨਿਹਾਰ ਪੇਟ ਚ ਲਾਇਓ ਆਤਿਸ਼ਬਾਜ਼ੀ ਦੀ ਦੁਕਾਨ ਬਣਾਈ ਤੇ ਬੰਬ ਤੇ ਲਿਖਾਇਆ ਜਲਨੇ ਵਾਲੇ ਖੁਦਾ ਤੁਝੇ ਵੀ ਦੇ ਆਤਿਸ਼ਬਾਜ਼ੀ ਦੀ ਦੁਕਾਨ ਦੇ ਬਾਹਰ ਲਿਖਾਇਆ ਬਜ਼ੁਰਗੋਂ ਸੇ ਛੇੜਖਾਨੀ ਕਰਨੇ ਵਾਲੇ ਬੰਬ ਵੀ ਦਸਤਿਆਬ ਦੁਕਾਨ ਦੇ ਬਾਹਰ ਲਿਖਿਆ ਤੀਸਰੇ ਅਸਮਾਨ ਤੱਕ ਪਹੁੰਚਣ ਵਾਲੀ ਛੁਰਲੀ ਵੀ ਮੌਜੂਦ ਹੈ ਕਿੰਨਾ ਲਿਖਿਆ ਆਤਿਸ਼ਬਾਜ਼ੀ ਦਾ ਕੰਮ ਸ਼ੁਰੂ ਕੀਤਾ ਮੈਂ ਕਿਹਾ ਤੇਰੇ ਕੋਲ ਕਿੱਦਾਂ ਦੇ ਬੰਬ ਆ ਕਹਿੰਦਾ ਮੇਰੇ ਕੋਲ ਡਬਲ ਚੋਰੀ ਬੰਬ ਵੀ ਆਤਿਸ਼ਬਾਜ਼ੀ ਦੀ ਦੁਕਾਨ ਭਾਣੇ ਪਾ ਲਈ ਤੇ ਬੰਬ ਦੇ ਕੇ ਨਾਲ ਕੈਚਪ ਦੇ ਵੀ ਸਾਸ਼ੇ ਦੇ ਰਹੇ ਕਹਿੰਦਾ ਬੰਬ ਮਾਰ ਕੇ ਸੌ ਜਾ ਮੈਨੂੰ ਲੱਗਣਾ ਕਮਜ਼ੋਰ ਕੀ ਬੰਬ ਦਾ ਭਰੋਸਾ ਯਾਰ ਬੰਬ ਆ ਦੇ ਨਾਲ ਬੰਬ ਮਾਰੋ ਬੰਬ ਬੰਬ ਮੇ ਤੁਮੇ ਛੁਪਾ ਆਤਿਸ਼ਬਾਜ਼ੀ ਦੀ ਦੁਕਾਨ ਪਾਈ ਤੇ ਕਿਸੇ ਨੇ ਪੁੱਛਿਆ ਉਰਦੂ ਚ ਪੁੱਛਿਆ ਨਾ ਕਿ ਆਪ ਕੀ ਕਰਦੇ ਕਹਿੰਦਾ ਮੈਂ ਸ਼ੋਰੋ ਗੁਰੂ ਦਾ ਕੰਮ ਕਿਹਦਾ ਸ਼ੋਰੋ ਗੁਰੂ ਇੱਕ ਬੰਦਾ ਨੇ ਇਹਨੇ ਆਤਿਸ਼ਬਾਜ਼ੀ ਦੁਕਾਨ ਪਾਈ ਇੱਕ ਬੰਦਾ ਨੇ ਗੁਣ ਗਿਆ ਕਹਿੰਦਾ ਹੋਰ ਬਈ ਬੰਬ ਸ਼ੰਬ ਠੀਕ ਚੱਲ ਰਿਹਾ ਦੁਕਾਨ ਦੇ ਬਾਹਰ ਰਹਾ ਬੰਬਾਂ ਦੇ ਬੰਬ ਪਰਾਉਣੇ ਯਾਰ ਬੰਬਾਂ ਵਰਗੇ ਫਰੀਦ ਭਾਈ ਚਿੱਟਾ ਲੱਠੇ ਦਾ ਸੂਟ ਪਾ ਕੇ ਤੇ ਹਸਪਤਾਲ ਲੱਗੇ ਖੜੇ ਮੈਂ ਕਿਹਾ ਕਿਸੇ ਨੂੰ ਮਿਲਣਾ ਆ ਕਹਿੰਦਾ ਨਹੀਂ ਖੂਨ ਵੇਚਦਾ ਮੈਂ ਫਿਰ ਤੁਰ ਕੇ ਖੂਨ ਵੇਚਦਾ ਅੱਛਾ ਫਰੀਦ ਤੇ ਭਾਈ ਫਰੀਦ ਡਾਕਟਰ ਸੀ ਪਹਿਲੇ ਅੱਛਾ ਖੁੱਲਾ ਖੂਨ ਵੀ ਵੇਚਦਾ ਵਾ ਬਰਨੌਲਾ
ਬਰਨੌਲਾ ਲਾ ਕੇ ਤੇ ਉਹ ਮਤਲਬ ਪੰਜਾਂ ਦਾ ਦਸਾਂ ਦਾ ਵੀ ਲੈ ਲਓ ਭਾਵੇਂ। ਮੇਰੀ ਗੱਲ ਖੁਸਰੇ ਤੇ ਹੀ ਹੈ। ਚਲੋ ਜੀ ਕਰੋ। ਖੁਸਰਾ ਸੀ ਤੇ ਆਪਣੇ ਅੱਬੂ ਨੂੰ ਕਹਿ ਰਿਹਾ ਕਹਿੰਦਾ ਮੈਂ ਤੈਨੂੰ ਇੱਕ ਮਿੰਟ 'ਚ ਬਦਨਾਮ ਕਰਾ ਸਕਦਾ। ਇਹਦਾ ਅੱਬੂ ਉਹਨੂੰ ਖਰਚਾ ਨਹੀਂ ਸੀ ਦਿੰਦਾ, ਉਹਨੂੰ ਕੁੜੀ ਬਣ ਕੇ ਮੈਸੇਜ ਕਰਨ ਦਿਆ, ਪੈਸੇ ਮੰਗਾਉਣ ਦਿਆ, ਕੋਈ ਵੀ ਪੈਸਾ ਬੈਲੈਂਸ ਮੰਗਾ ਰਿਹਾ ਆਪਣੇ ਪਿਓ ਗਈ ਕੁੜੀ ਬਣ ਕੇ। ਇਹ ਵੀ ਸ਼ਾਇਰ ਸੀਗਾ, ਮੈਂ ਕਿਹਾ ਤੂੰ ਕੋਈ ਨਜ਼ਮ ਨਹੀਂ ਲਿਖੀ, ਕਹਿੰਦਾ ਮੈਂ ਨਲਾਇਕ ਸ਼ਾਇਰ ਹਾਂ। ਇਹ ਸ਼ਾਇਰ ਸੀ, ਮੈਂ ਕਿਹਾ 40 ਸਾਲ ਹੋ ਗਏ ਤੈਨੂੰ ਸ਼ਾਇਰ, ਤੂੰ ਕਹਿ ਰਿਹਾ ਮੈਂ ਸ਼ਾਇਰ ਹਾਂ, ਕੀ ਲਿਖਿਆ ਜੀ? ਕਹਿੰਦਾ ਕੰਮ ਤੋਂ ਨਹੀਂ ਟਾਈਮ ਮਿਲਦਾ। ਹੱਥ ਬੜਾ ਲੰਮਾ ਇੰਜ ਕਰੇਗਾ, ਆਪਣੇ ਗੁਣੇ ਨੂੰ ਕਹਿੰਦਾ ਤੇ ਦਾਬਾ ਕਹਿੰਦਾ ਕਹਿੰਦਾ ਮੈਂ ਕੀ ਕਰਾਂ। ਲਾਈਟ ਬੰਦ ਹੋ ਗਈ, ਘਰ ਗਿਆ ਤੇ ਉਹ ਇਹਨੂੰ ਵੇਖ ਕੇ ਗਈ ਜਾਣ ਕੌਣ ਆ ਕੌਣ। ਮੈਂ ਕਿਹਾ ਨੀ ਏਦਾਂ ਦੀ ਗੱਲ ਨੀ, ਇਹਨਾਂ ਦੀ ਵੀ ਬੱਤੀ ਚੱਲ ਗਈ ਲੇਕਿਨ ਇਹਨਾਂ ਨੂੰ ਪਤਾ ਹੀ ਨੀ ਚੱਲਿਆ ਇਹ ਕਿਹੜੇ ਕੋਈ ਸ਼ੈ ਬਾਲਦੇ ਆ। ਅਮਦਸਰ ਉਹਨਾਂ ਦੀ ਵੀ ਲਾਈਟ ਚਲੇ ਗਈ ਤੇ ਕਹਿੰਦਾ ਮੈਂ ਵੀ ਚੱਲਾਂ ਯਾਰ। ਡਾਕਟਰ ਬਣ ਗਿਆ, ਇੱਕ ਬੰਦਾ ਕਹਿੰਦਾ ਮੇਰੇ ਲੱਕ ਚ ਖਾਰਿਸ਼ ਹੁੰਦੀ ਹੈ, ਕਹਿੰਦਾ ਨੈਲਾ ਫੇਰ ਜਨਾਨਾ ਸੀ ਤੇ ਵਾਰਡਨ ਸੀ, ਉਹ ਟ੍ਰੈਫਿਕ ਲੋਕੀ ਇਹਨੂੰ ਬਾਹਰ ਨੂੰ ਕੱਢਣ ਡੇ ਤੇ ਕਮਰੇ ਚ ਵਾੜੀ ਜਾਂਦੇ। ਚਲੋ ਨਹੀਂ ਐਡ ਕਰ ਰਿਹਾ। ਖੁਸਰਾ ਸੀ ਤੇ ਵਾਰਡਨ ਚ ਲੱਗ ਗਿਆ ਤੇ ਉਹ ਜਿਹੜਾ ਕੈਬਨ ਨੀ ਚੌਂਕ ਚ ਰੱਖਿਆ ਉਹਦੇ ਚ ਆਪਣਾ ਬਿਊਟੀ ਬਾਕਸ ਰੱਖਿਆ ਤੇ ਵਰਦੀ ਦੇ ਉੱਤੇ ਚੁੰਨੀ ਲਈ, ਵਰਦੀ ਦੇ ਉੱਤੇ ਉਬਾਇਆ ਪਾਇਆ ਉਬਾਇਆ। ਖੁਸਰਾ ਸੀ ਤੇ ਵਾਰਡਨ ਚ ਲੱਗ ਗਿਆ, ਵਰਦੀ ਪੂਰੀ ਭਾਈਆਂ ਵਾਲੀ ਪਾਈ ਤੇ ਥੱਲੇ ਅੱਡੀ ਵਾਲੀ ਜੁੱਤੀ ਚਲਾਣ ਵਾਲੀ ਕੱਪ ਗਈ, ਜੇਬ ਚ ਪੈਨਸਲ ਕੱਢਣ ਲੱਗਾ ਤੇ ਬਰੀਕ ਕੰਘੀ ਆ ਗਈ, ਕਹਿੰਦਾ ਸਿਰ ਪਾਉਣ ਲੱਗ। ਇੰਨਾ ਵੱਡਾ ਬੈਗ ਰੱਖਿਆ, ਮੈਂ ਕਿਹਾ ਚਲਾਣ ਵਾਲੀ ਕਾਪੀ ਤਾਂ ਐਡੀ ਕੁ ਹੁੰਦੀ, ਕਹਿੰਦਾ ਬਾਕੀ ਟੁੱਟੇ ਪੈਸੇ ਰੱਖੇ। ਖੁਸਰਾ ਸੀ ਸਾਰੇ ਤੇ ਖਲੋਤਾ ਤੇ ਕਿਸੇ ਨੇ ਕਾਰ ਚ ਕੋਈ ਗਾਣਾ ਲਾਇਆ ਤੇ ਉਹਦੇ ਅੱਗੇ ਨੱਚਣ ਲੱਗ ਪਿਆ, ਦੋ ਗਾਣੇ ਕਰਕੇ ਮੈਂ ਜਾਣ ਸੀ। ਮੈਨੂੰ ਕਹਿ ਰਿਹਾ ਰੋਕ, ਉਹਨੇ ਜਦੋਂ ਇੰਜ ਗੱਡੀ ਰੋਕੀ ਆ ਤੇ ਹੁਣ ਹਲਕਾ ਹਲਕਾ ਕਾਪੀ ਲਸੰਸ ਯਾਰ ਬਸ ਤੈਨੂੰ ਕੀ ਅੱਜ ਮਸਲਾ ਕੀ ਯਾਰ, ਉਹਨੂੰ ਦੱਸ ਪਤਾ ਤੂੰ ਕੀ ਆਮਦ ਮਰੀ ਤੇਰੀ। ਦਾਨਿਸ਼ ਨੇ ਇੱਕ ਅੰਗਰੇਜ਼ ਨੀ ਸੈੱਟ ਕੀਤੀ ਭਾਇਆ, ਉਹਨੇ ਇਹਨੂੰ ਬਾਹਰੋਂ ਨਹਾਉਣ ਵਾਲਾ ਨੀ ਲੰਮੇ ਪੈ ਕੇ ਨਹਾਈ, ਹਾਂਜੀ ਉਹ ਭੇਜਿਆ ਉਹਨੇ ਇਹਨੂੰ, ਇਹ ਇੱਕ ਦਫਾ ਉਹ ਚ ਨਹਾਤਾ ਤੇ ਉਹ ਚ ਇੱਦਾਂ ਲੱਗੇ ਜਿੱਦਾਂ ਨਾਲੇ ਦਾ ਪਾਣੀ, ਇੱਦਾਂ ਲੱਗੇ ਜਿੱਦਾਂ ਇੰਜਨ ਧੋਤਾ ਆ, ਇੰਜਨ ਧੋਤਾ ਆ। ਇਹਦੇ ਮਸ਼ੂਕ ਨੇ ਵੀ ਇਹਨੂੰ ਨਹਾਉਣ ਵਾਲਾ ਟੱਪ ਭੇਜਿਆ ਤੇ ਉਹਦਾ ਖਾਨ ਸਾਹਿਬ ਤਬੀਅਤ ਦਾ ਹੀ ਸੀ ਤੇ ਵਿੱਚ ਕੱਲੀ ਧੋਣ ਵਾੜ ਕੇ ਆਇਆ ਸਿਰ ਤੋਂ ਹੱਥਿਆਂ ਵਿੱਚ। ਅੱਛਾ ਗਰੀਬ ਆਦਮੀ ਆ ਵੀ ਅਮਰੀਕਾ 'ਚ ਫੋਨ ਆ ਕੇ ਦੋਸਤਾਂ ਨੇ ਕਿਹਾ ਤੇਰੇ ਮੈਂ ਕੀ ਲੈ ਕੇ ਆਵਾਂ, ਕਹਿੰਦਾ ਉੱਥੋਂ ਮੁਲਤਾਨੀ ਸੋਨ ਹਲਵਾ ਲੈ। ਇਹਨਾਂ ਨੇ ਬੱਕਰਾ ਰੱਖ ਲਿਆ ਤੇ ਉਹਨੂੰ ਕੁਛ ਪਵਾ ਨਹੀਂ, ਪਾ ਨਹੀਂ ਵੇ ਖਾਣ ਪੀਣ ਲਈ, ਉਹ ਬੱਕਰਾ ਬੋਲ ਪਿਆ ਕਹਿੰਦਾ ਯਾਰ ਜੇ ਤੁਸੀਂ ਮੈਨੂੰ ਕੁਛ ਖਵਾਉਣਾ ਪਿਆ ਨਹੀਂ ਤੇ ਮੇਰੇ ਦੰਦ ਭੰਨ ਦਿਓ। ਇਹਨੂੰ ਫੇਰ ਉਹ ਟੱਪ ਹੀ ਆਇਆ ਨਹਾਉਣ ਵਾਲਾ, ਇਹਨੂੰ ਹਰ ਕਿਹੜੇ ਟੱਪ ਆਇਆ ਤੇ ਪਤਾ ਨਹੀਂ ਸੀ ਨਹਾਉਣ ਵਾਲਾ ਉਹਦੀ ਖੁਰਲੀ ਬਣਾਈ। ਇਹਨਾਂ ਨੂੰ ਵੀ ਨਹਾਉਣ ਵਾਲਾ ਟੱਪ ਗਿਫਟ ਆਇਆ ਤੇ ਵਿੱਚ ਟੱਪਣ ਦੇ ਸਾਰੇ। ਇਹਨੂੰ ਵੀ ਭਾਈ ਗਿਫਟ ਆਇਆ, ਪਤਾ ਨਹੀਂ ਉਹਦਾ ਕੀ ਕਰੀਦਾ, ਉਹ ਚ ਭਾਂਡੇ ਖਿਲਾਰੇ ਪੱਤੀ ਵਾਲੇ ਡੱਬੇ। ਇਹਨਾਂ ਨੂੰ ਨਹਾਉਣ ਵਾਲਾ ਟੱਪ ਗਿਫਟ ਆਇਆ ਤੇ
ਬਾਹਰ ਟੱਪ ਸਬੀਲ ਲਈ ਮਿੱਠੇ ਪਾਣੀ ਦੀ ਉਹਦੇ ਉਹ ਮਰੋ ਇਹਨੂੰ ਭਾਈ ਫੇਰ ਨਹਾਉਣ ਵਾਲਾ ਟੱਪ ਕੀਤਾ ਆ ਤੇ ਉਹਨੂੰ ਕੱਟ ਕੇ ਉਹਦੀਆਂ ਵਿਕਟਾਂ ਬਣਾਈਆਂ ਸਫਾਈ ਕਰਦਾ ਸੀ ਤੇ ਬਾਹਰ ਨਿਕਲ ਕੇ ਇੰਪੀਰੀਅਲ ਲੈਦਰ ਸਾਬਣ ਬਣਾ ਆਉਂਦੇ ਇਹ ਬਾਦਸ਼ਾਹ ਚ ਵੀ ਨਹੀਂ ਸੀ ਇੱਕ ਬੰਦਾ ਮੂੰਹ ਇਹਦਾ ਵੇਖ ਕੇ ਕਹਿੰਦੇ ਬਾਦਸ਼ਾਹ ਚ ਪਾਗਲ ਆਪਣੀ ਸੀਵੀ ਚੁੱਕ ਕੇ ਮੋਟਰ ਮਾਰਕੀਟ ਫਿਰ ਇਹਨੇ ਨਾ ਨਾਈ ਕੋਲੋਂ ਕਾਲਾ ਮਾਸਕ ਲਵਾਇਆ ਤੇ ਸ਼ਾਮ ਤੱਕ ਬੈਠਾ ਰਿਹਾ ਨਾਈ ਨੂੰ ਯਾਦ ਹੀ ਨਹੀਂ ਜਿਵੇਂ ਲਾਇਆ ਨਾਈ ਕੋਲੋਂ ਪਤਾ ਨਹੀਂ ਵੈਸੇ ਹੀ ਬੈਠਾ ਨਹੀਂ ਨਹੀਂ ਇਹਨੇ ਨਾਈ ਕੋਲੋਂ ਕਾਲਾ ਮਾਸਕ ਲਵਾਇਆ ਤੇ ਇੱਕ ਨਾਈ ਦੇ ਇੱਕ ਮੁੰਡਾ ਆਇਆ ਉਹਨੇ 15 ਮਿੰਟ ਬਾਅਦ ਲਾ ਦਿੱਤਾ ਵਾ ਤੇ ਨਾਈ ਆਇਆ ਤੂੰ ਦੁਬਾਰਾ ਫੇਕ ਚਲਾ ਗਿਆ ਦੂਜੇ ਤੋੜਦਾ ਲਾ ਰਹੇ ਜਸਨ ਨੇ ਭਾਈ ਕ੍ਰਿਸ਼ ਵਾਲਾ ਲਿਬਾਸ ਪਾਇਆ ਮਾਸਕ ਲਾਇਆ ਉਹ ਅੱਖਾਂ ਤੇ ਉਹ ਐਨਕ ਜੀ ਲਾਈ ਪਠਾਨ ਬਣ ਕੇ ਬਾਸ ਹੁਣੇ ਪਹਿਲੇ ਝੁੱਗੀ ਚ ਰਹਿੰਦੇ ਹੁੰਦੇ ਸੀ ਇਹਨਾਂ ਦੀ ਲੜਾਈ ਹੋ ਪਈ ਤੇ ਇੱਕ ਬੰਦਾ ਇਹਨਾਂ ਦਾ ਪਿੱਛੋਂ ਕਮਰਾ ਕੱਟ ਗਿਆ ਡਾਕਟਰ ਨੂੰ ਪੈਸੇ ਦੇ ਦੇ ਕੇ ਕਹਿੰਦੇ ਆ ਮੈਨੂੰ ਇਹ ਲਾਈਨ ਸਿੱਧੀ ਕਰਕੇ ਦੇ ਸਿੱਧੇ ਕੰਮ ਕਰੋ ਇਹਨੇ ਸਮਝਿਆ ਸ਼ਾਇਦ ਖਰਾਬ ਆ ਤੇ ਦੁਆਵਾਂ ਕਰ ਰਿਹਾ ਯਾਰ ਲਾਈਨ ਸਿੱਧੀ ਕਰ ਦੇ ਇਹਨੇ ਵੀ ਭਾਈ ਆਪਣੇ ਅੱਬੂ ਦੀ ਜ਼ਬਾਨ ਵੱਢਤੀ ਮਦਸਰ ਆਉਂਦੇ ਦਾ ਲੰਮਾ ਕਰਦਾ ਇੱਕ ਬੰਦਾ ਕਹਿੰਦਾ ਯਾਰ ਤੂੰ ਆਲਮ ਚ ਨਾ ਹੀ ਲੱਗਣ ਡਿਆ ਕਹਿੰਦਾ ਤੌਬਾ ਕਰ ਅਸੀਂ ਜੇ ਉਹਨਾਂ ਦੇ ਪੈਰਾਂ ਅਰਗੇ ਫਰੀਦ ਪੱਠੇ ਲਾਗੋ ਨਿਕਲਦੇ ਤੇ ਕਹਿੰਦੇ ਆਲਮ ਚੰਨੇ ਦਾ ਤੰਦੂਰੀ ਅਲਫਲਾ ਬੈਂਕ ਤੇ ਭੁੱਲ ਗਿਆ ਤੇ ਮੈਨੂੰ ਆ ਕੇ ਕਹਿੰਦਾ ਕਹਿੰਦਾ ਦੋਸਤ ਇੱਧਰ ਹੈ ਅਲਫਲਾ ਬੈਂਕ ਉਹ ਮੈਂ ਕਿਹਾ ਅਲਫਲਾ ਬੈਂਕ ਅੱਛਾ ਆਪਣਾ ਘਰ ਲੈ ਗਿਆ ਡਰਾਈ ਕਲੀਨਰ ਕੋ ਕਹਿੰਦਾ ਯਾਰ ਧੋ ਦਿਓ ਮੈਂ ਕਿਹਾ ਯਾਰ ਤੂੰ ਅੱਜ ਬਾਹਰ ਫਿਰਨੇ ਆ ਕਹਿੰਦਾ ਯਾਰ ਕਮਰੇ ਸੁੱਕਣੇ ਪਾਏ ਆ ਝੁੱਗੀ ਵਾਲਾ ਸੀ ਤੇ ਕਿਤੇ ਬਾਹਰ ਗਿਆ ਵਾਪਸ ਆਇਆ ਤੇ ਘਰ ਇਹਦਾ ਘਰ ਕਿਸੇ ਨੇ ਆਪਣੀ ਕਾਰ ਦੇ ਉੱਤੇ ਪਾਇਆ ਅੱਛਾ ਸਿਆਲਕੋਟ ਆਇਆ ਤੇ ਵਾਪਸ ਇਹਦਾ ਘਰ ਲੱਗ ਏ ਬਲਾਕ ਉੜ ਕੇ ਚਲ ਗਿਆ ਬੀ ਬਲਾਕ ਚ ਘਰ ਸੀ ਧੋਬੀਆਂ ਨੂੰ ਜਾ ਕੇ ਪੁੱਛਣ ਦਿਆ ਭਾਈ ਘਰ ਧੋ ਲੈਣੇ ਮੈਂ ਕਿਹਦੇ ਘਰ ਗਿਆ ਮੈਂ ਕਿਹਾ ਯਾਰ ਆ ਚੱਲੀਏ ਕਹਿੰਦਾ ਨਹੀਂ ਯਾਰ ਮੈਂ ਬਿਜ਼ੀ ਆ ਮੈਂ ਬੈਠਕ ਇਸਤਰੀ ਕਰ ਰਿਹਾ ਉਹ ਬੇਟੇ ਆਪਣੇ ਘਰ ਦੀ ਤਰੀਫਾ ਕਰਨ ਡਿਆ ਵਾ ਕਹਿੰਦਾ ਕੰਧਾਂ ਪਿਓਰ ਕਾਟਨ ਦੀਆਂ ਨੇ
ਪਿਛਲੀ ਕੰਧ ਚ ਵੱਟ ਨਹੀਂ ਕੱਢਿਆ। ਅੱਛਾ ਸੇਵੀ ਜਾ ਕੇ ਕਹਿੰਦਾ ਐਤਕੀ ਮੈਂ ਖੱਦਰ ਦਾ ਬੂਹਾ ਲਵਾਉਣਾ। ਨਾਦਰੀ ਮੈਂ ਤੁਹਾਨੂੰ ਬਲਕਿ ਆ ਜਗ੍ਹਾ ਦੱਸਾਂ, ਇੰਨੀ ਅੱਛਾ ਰੇਂਜ ਜਿਹੜਾ ਇਹ ਹੈ ਜੀ, ਚਾਏ ਨਾਸ਼ਤਾ ਅਕਸਰ ਮੇਰੇ ਸ਼ੋਅ ਤੁਸੀਂ ਦੇਖਦੇ ਹੋਗੇ, 41 ਤੇ ਲੱਗਦੇ ਨੇ ਬੁਲੇਵਾਰਡ, ਕੈਨਾਲ ਰੋਡ ਬੁਲੇਵਾਰਡ ਮਾਲ ਹੈਗਾ, ਉੱਥੇ ਜਿਹੜੇ ਅਕਸਰ ਮਾਲ 'ਚ ਸ਼ੋਅ ਹੁੰਦੇ ਨੇ, ਇਹ ਉਹਦੀ ਬਾਹਰ ਦੀ ਸਾਈਡ ਆ। ਇੱਥੇ ਇਹਨਾਂ ਨੇ ਸ਼ੁਰੂ ਕੀਤਾ ਚਾਏ ਨਾਸ਼ਤਾ, ਚਾਏ ਨਾਸ਼ਤਾ ਦੇ ਨਾਂ ਤੋਂ ਬਹੁਤ ਸੁਰੀਲੀ ਬਹੁਤ ਮਜ਼ੇਦਾਰ ਚਾਏ। ਅਤੇ ਗੱਲ ਇਹ ਆ ਕਿ ਮੈਂ ਮਤਲਬ ਕਦੀ ਨਹੀਂ, ਇਨਸ਼ਾਅੱਲਾ ਤੁਸੀਂ ਦੇਖੋਗੇ ਕਿ ਮੈਂ ਐਵੇਂ ਕਿਸੇ ਦੀ ਨਜਾਇਜ਼ ਤਾਰੀਫ ਕਰਾਂ ਵੀ ਐਵੇਂ ਚਲੋ ਜੀ ਸ਼ਾਇਦ ਅਸੀਂ ਉਹਨਾਂ ਦੀ ਇਹ ਜਗ੍ਹਾ ਯੂਜ਼ ਕੀਤੀ ਆ ਜਾਂ ਅਸੀਂ ਇੱਥੇ ਬੈਠੇ ਆਏ ਹਾਂ, ਉਹਨਾਂ ਨੇ ਸਾਨੂੰ ਚਾਏ ਪਿਆਈ ਅਤੇ ਮੈਂ ਉਹਨਾਂ ਦਾ ਨਾਂ ਲੈ ਦੇਵਾਂ। ਨਹੀਂ, ਕਦੀ ਨਹੀਂ, ਚਾਏ ਮਜ਼ੇਦਾਰ ਹੈ, ਵਾਕਈ ਮਜ਼ੇਦਾਰ ਹੈ। ਤੁਸੀਂ ਆ ਕੇ ਪੀ ਕੇ ਦੇਖੋ, ਫਿਰ ਪਰਾਂਠੇ ਆਲੂ ਵਾਲੇ, ਕੀਮੇ ਵਾਲੇ, ਮੁਫਤ ਵਾਲੇ, ਮੁਫਤ ਹੈ, ਮੁਫਤ ਵਾਲੇ ਨਹੀਂ, ਮੁਫਤ ਵਾਲੇ ਨਹੀਂ, ਆਲੂ ਵਾਲੇ, ਕੀਮੇ ਵਾਲੇ, ਸੁਬਹਾ ਨਾਸ਼ਤਾ, ਹਲਵਾ, ਪੂੜੀ, ਚਨੇ, ਯੇ ਵੋ, ਸਾਰਾ ਨਿਜ਼ਾਮ ਬੜਾ ਬਿਹਤਰੀਨ ਇਹਨਾਂ ਕੋਲ ਹੁੰਦਾ। ਤੁਸੀਂ ਇੱਕ ਵਾਰੀ ਆਓ, ਇਨਸ਼ਾਅੱਲਾ ਤਾਲਾ ਤੁਹਾਨੂੰ ਮਜ਼ਾ ਆਏਗਾ। ਖਾਸ ਤੌਰ 'ਤੇ ਜਿਹੜੇ ਇੱਥੇ ਦੇ ਲਾਗੇ ਲਾਗੇ ਦੇ ਇਲਾਕੇ ਦੇ ਨੇ, ਉਹਨਾਂ ਨੂੰ ਪਤਾ ਨਹੀਂ ਕਿ ਮਤਲਬ ਇੱਥੇ ਐਡਾ ਅੱਛਾ ਕੋਈ ਨਾਸ਼ਤੇ ਵਾਲਾ ਸਿਲਸਿਲਾ ਜਾਂ ਖੁੱਲ੍ਹਿਆ। ਅਤੇ ਮੈਂ ਤੁਹਾਨੂੰ ਦੱਸ ਰਿਹਾ ਕਿ ਇਹ ਬਿਲਕੁਲ ਕੈਨਾਲ ਅਤੇ ਬੁਲੇਵਾਰਡ ਮਾਲ 'ਤੇ ਬਾਹਰ ਚਾਏ ਆਪਣਾ ਨਾਸ਼ਤਾ, ਚਾਏ ਨਾਸ਼ਤਾ ਦੇ ਨਾਂ ਤੋਂ ਕੰਟੀਨ, ਸੁਬਹਾ ਨਾਸ਼ਤਾ, ਦੁਪਹਿ ਆਪਣਾ, ਸ਼ਾਮ ਨੂੰ ਵੀ, ਰਾਤ ਨੂੰ ਵੀ, ਨਾਨ ਸ਼ਾਨ ਤਾਜ਼ਾ ਬਿਲਕੁਲ ਹੈ, ਫਰੈਸ਼ ਨਾਨ ਮਜ਼ੇਦਾਰ, ਜਿੱਦਾਂ ਅਸੀਂ ਖਾਧੇ ਨਾ ਹੋਣੇ, ਤੁਸੀਂ ਵੇਖੇ ਹੋਣੇ, ਬਹੁਤ ਵਾਲਾ ਨਾਨ ਸੀ। ਅਤੇ ਬਹੁਤ ਸ਼ੁਕਰੀਆ ਆਪਣਾ, ਬਹੁਤ ਖਿਆਲ ਰੱਖਣਾ, ਅਗਲੇ ਪ੍ਰੋਗਰਾਮ 'ਚ ਫਿਰ ਇਨਸ਼ਾਅੱਲਾ ਤਾਲਾ ਰਹਾਂਗੇ। ਤਦ ਤੱਕ ਲਈ ਇਜਾਜ਼ਤ, ਇੱਕ ਜੁਗਤ। ਇਹਨਾਂ ਘਰ ਚੋਰ ਆ ਗਏ, ਮੈਂ ਕਿਹਾ ਤੁਹਾਡੇ ਘਰ ਚੋਰ ਆ ਗਏ, ਕਹਿੰਦਾ ਓਏ ਹੋਏ ਅੱਜ ਫਿਰ ਬਾਹਰ ਹੀ ਪੈਣਾ।